ਦੇਖ ਲਿਓ ਜੀ ਸਰਕਾਰ ਕਰੀ ਬੇਨਤੀ ਆ ਭਗਵੰਤ ਮਾਨ ਸੀ ਐਮ ਸਾਹਿਬ ਕਰੀ ਸਰ ਸਾਡਾ 2 ਮਹੀਨੇ ਹੋ ਗਏ ਆ ਬਿਜਲੀ ਪਾਣੀ ਬੰਦ ਬਿਜਲੀ ਪਾਣੀ ਬੰਦ ਅਸੀਂ ਕਿੰਨ ਪਤਾ ਨਹੀਂ ਕਿੰਨੀਆਂ ਕੁ ਮਤਲਬ ਜਿਹੜੀਆਂ ਦਰਖਾਸਤਾਂ ਬਿਜਲੀ ਬੋਰਡ ਨੂੰ ਦੇ ਰਹੇ ਹਾਂ ਕਿ ਸਾਡਾ ਬਿਜਲੀ ਜਿਹੜੀ ਆ ਚਾਲੂ ਕੀਤੀ ਜਾਵੇ ਪਰ ਬਿਜਲੀ ਬੋਰਡ ਅਤੇ ਨਾ ਕਾਨੂੰਨ ਕੋਈ ਕਾਰਵਾਈ ਨਹੀਂ ਹੋ ਰਹੀ ਸਰ ਅਤੇ 2 ਮਹੀਨੇ ਹੋ ਗਏ ਲਗਾਤਾਰ ਚਿੱਠੀਆਂ ਕੱਢਦਿਆਂ ਨੂੰ ਕੋਈ ਨਾ ਉਹਨਾਂ ਬੰਦਿਆਂ 'ਤੇ ਕਾਨੂੰਨੀ ਕਾਰਵਾਈ ਹੋ ਰਹੀ ਹੈ ਨਾ ਕੋਈ ਮਤਲਬ ਬਿਜਲੀ ਬੋਰਡ ਕਰ ਰਿਹਾ ਹੁਣ ਇਸ ਤੋਂ ਇਲਾਵਾ ਅਸੀਂ ਕੀ ਕਰ ਸਕਦੇ ਹਾਂ ਸੀ ਐਮ ਸਾਹਿਬ ਅਸੀਂ ਆਤਮ ਹੱਤਿਆ ਹੀ ਕਰ ਸਕਦੇ ਹਾਂ ਅਸੀਂ ਬਿਜਲੀ ਬੋਰਡ ਨੂੰ ਬਹੁਤ ਇੱਕ ਵਾਰੀ ਨਹੀਂ 3-4 ਵਾਰੀ ਅਸੀਂ ਹਰ ਵਾਰੀ ਦਰਖਾਸਤਾਂ ਦੇ ਚੁੱਕੇ ਹਾਂ ਬਿਜਲੀ ਬੋਰਡ ਆਇਆ ਵੀ ਆ ਖੁਦ ਮੌਕਾ ਵੀ ਦੇਖਿਆ ਵਾ ਉਹਨਾਂ ਨੇ ਆਣ ਕੇ ਕਿ ਬਿਜਲੀ ਬੰਦ ਆ ਪਰ ਬਿਜਲੀ ਵੀ ਜਿਹੜੀ ਆ ਉਹ ਮੇਰੇ ਸ਼ਰੀਕ ਜਿਹੜੇ ਆ ਉਹ ਲੱਗ ਨਹੀਂ ਦੇ ਰਹੇ ਇਹ ਤਾਂ ਪਰਮਜੀਤ ਹਲਕਾ MLA ਕੋਲ ਜਾ ਕੇ ਫਰਿਆਦ ਕੀਤੀ ਆ ਉਹਨੇ ਐਕਸੀਐਨ ਨੂੰ ਵੀ ਟੈਲੀਫੋਨ ਕਰਤਾ ਪਰ ਅਜੇ ਤੱਕ ਸਾਡਾ ਕੋਈ ਅਸਰ ਨਹੀਂ ਹੋਇਆ ਅਤੇ ਡੇਰੇ ਦੀ ਲਾਈਟ ਬੰਦ ਆ ਉਹ ਡੇਰੇ ਦੀ ਲਾਈਟ ਬੰਦ ਆ ਦੱਸੋ ਅੱਜ ਇਹਨਾਂ ਦੇ ਘਰਾਂ ਦੇ ਵਿੱਚ ਬੱਤੀ ਬੰਦ ਹੋ ਜਾਵੇ ਤਾਂ ਕੀ ਹਾਲ ਹੋਊਗਾ ਸਰਕਾਰ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਇਹ ਵਿਅਕਤੀ ਇਨਸਾਫ ਮੰਗ ਰਿਹਾ ਤੇ ਉਸਦੇ ਵੱਲੋਂ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ ਜਿਸ ਦੇ ਵਿੱਚ ਉਸਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਖੁਦਕੁਸ਼ੀ ਕਰ ਲਵੇਗਾ ਜੇਕਰ ਉਸਨੂੰ ਇਨਸਾਫ ਨਾ ਮਿਲਿਆ ਦਰਅਸਲ ਮਾਮਲਾ ਦੱਸਿਆ ਜਾ ਰਿਹਾ ਕਿ ਪਿਛਲੇ 2 ਮਹੀਨਿਆਂ ਤੋਂ ਨਾ ਹੀ ਉਹਨਾਂ ਦੇ ਘਰ ਦੇ ਵਿੱਚ ਬਿਜਲੀ ਆਈ ਹੈ ਅਤੇ ਨਾ ਹੀ ਪਾਣੀ ਆਇਆ ਹੈ ਉਸਨੇ ਇਲਜ਼ਾਮ ਲਗਾਇਆ ਕਿ ਪੁਲਿਸ ਪ੍ਰਸ਼ਾਸਨ ਅਤੇ ਬਿਜਲੀ ਬੋਰਡ ਦੇ ਵੱਲੋਂ ਉਹਨਾਂ ਦਾ ਮਸਲਾ ਹੱਲ ਨਹੀਂ ਕੀਤਾ ਜਾ ਰਿਹਾ मैं धर्मेंद्र सिंह पिंड ढींसा जिला गुरदासपुर आ देख लो जी सरकार करी बेनती है भगवंत मान सी एम साहब करी सर साडा 2 महीने हो गए बिजली पानी बंद बिजली पानी बंद अं कि पता नहीं किनिया क मतलब जड़िया दरखास्तां बिजली बोर्ड नूं दे रहे हैं कि साडा बिजली जिहड़ी आ चालू की जाए पर बिजली बोर्ड ते ना कानून कोई कार्रवाई नहीं हो रही सर ਸਰ ਨੇੜੇ ਬਿਲਕੁਲ ਟਰਾਂਸਫਾਰਮ ਹੈਗਾ ਸਾਡੀ ਉੱਥੋਂ ਤਾਰ ਨਹੀਂ ਮਤਲਬ ਲੱਗਣ ਦੇ ਰਹੇ ਜੋ ਸਾਡੇ ਹੈਗੇ ਆ ਨੇ ਗੁਆਂਢੀ ਜੋ ਵੀ ਆ ਉਹ ਤਾਰ ਨਹੀਂ ਲੱਗਣ ਦੇ ਰਹੇ ਪਤਾ ਨਹੀਂ ਕਿੱਥੇ ਕਿੱਥੇ ਧੱਕੇ ਖਾਧੇ 2 ਮਹੀਨੇ ਹੋ ਗਏ ਮਦਰ ਮੇਰੀ ਹੈ ਬਿਮਾਰ ਰਹਿੰਦੀ ਆ ਮੇਰੀ ਵਾਈਫ ਆ ਵੀ ਬਿਮਾਰ ਰਹਿੰਦੀ ਆ ਛੋਟਾ ਜਿਹਾ ਮੇਰਾ ਬੱਚਾ ਵਾ ਦੇਖੋ ਪਾਣੀ ਵੀ ਅਸੀਂ ਕਿਸੇ ਦੇ ਘਰੋਂ ਜਾ ਕੇ ਲਿਆਉਂਦੇ ਹਾਂ ਅਤੇ 2 ਮਹੀਨੇ ਹੋ ਗਏ ਲਗਾਤਾਰ ਚਿੱਠੀਆਂ ਕੱਢਦਿਆਂ ਨੂੰ ਕੋਈ ਨਾ ਉਹਨਾਂ ਬੰਦਿਆਂ 'ਤੇ ਕਾਨੂੰਨੀ ਕਾਰਵਾਈ ਹੋ ਰਹੀ ਹੈ ਨਾ ਕੋਈ ਮਤਲਬ ਬਿਜਲੀ ਬੋਰਡ ਕਰ ਰਿਹਾ ਹੁਣ ਇਸ ਤੋਂ ਇਲਾਵਾ ਅਸੀਂ ਕੀ ਕਰ ਸਕਦੇ ਹਾਂ ਸੀ ਐਮ ਸਾਹਿਬ ਅਸੀਂ ਆਤਮ ਹੱਤਿਆ ਹੀ ਕਰ ਸਕਦੇ ਹਾਂ ਜੇ ਅਸੀਂ ਆਤਮ ਹੱਤਿਆ ਕਰ ਲਈਏ ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਅਤੇ ਜੋ ਆ ਸਰਕਾਰ ਅਤੇ ਜੋ ਵੀ ਇਹਦੇ ਵਿੱਚ ਇਨਵੋਲਵ ਆ ਉਹ ਹੋਣਗੇ ਹੋਰ ਸਾਡੇ ਕੋਲ ਕੋਈ ਰਸਤਾ ਨਹੀਂ ਆ ਸਾਡੇ ਕੋਲ ਆਤਮ ਹੱਤਿਆ ਕਰਨ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਮੇਰੀ ਸੁਣਵਾਈ ਕੀਤੀ ਜਾਏ ਪੀੜਤ ਵਿਅਕਤੀ ਨੇ ਦੱਸਿਆ ਕਿ ਉਹ ਕਈ ਵਾਰ ਸ਼ਿਕਾਇਤਾਂ ਵੀ ਦੇ ਚੁੱਕਿਆ ਪਰ ਉਸਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ ਉਸਨੇ ਕਿਹਾ ਕਿ ਉਹ ਆਪਣੇ ਪਰਿਵਾਰ ਦੇ ਨਾਲ ਅਤੇ ਆਪਣੇ ਬੱਚੇ ਦੇ ਨਾਲ ਗਰਮੀ ਵਿੱਚ ਤੜਫ ਰਿਹਾ ਤੇ ਕੋਈ ਵੀ ਸੁਣਵਾਈ ਉਸਦੀ ਨਹੀਂ ਹੋ ਰਹੀ ਹੈ ਉਸਨੇ ਕਿਹਾ ਕਿ ਕੁਝ ਸ਼ਰੀਕੇ ਦੇ ਲੋਕ ਰਾਜਨੀਤਿਕ ਪਹੁੰਚ ਕਰਕੇ ਉਸਦਾ ਮੀਟਰ ਨਹੀਂ ਲੱਗਣ ਦੇ ਰਹੇ ਅਤੇ ਉਸਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਮੇਰਾ ਨਾਮ ਧਰਮਿੰਦਰ ਸਿੰਘ ਸਾਨੋ ਬਲਦੇਵ ਸਿੰਘ ਪਿੰਡ ਮੇਰਾ ਢੀਂਸਾ ਜੀ ਮੈਂ ਸਰ ਮੇਰਾ ਬਾਹਰ ਡੇਰੇ 'ਤੇ ਰਹਿੰਦਾ ਪਿੰਡ ਤੋਂ ਅਤੇ ਮੇਰੀ ਜਿਹੜੀ ਅੱਜ ਤੋਂ 2 ਮਹੀਨੇ ਪਹਿਲਾਂ ਬਿਜਲੀ ਜਿਹੜੀ ਆ ਬੰਦ ਪਈ ਹੈ ਬਿਲਕੁਲ ਅਸੀਂ ਬਿਜਲੀ ਬੋਰਡ ਨੂੰ ਬਹੁਤ ਇੱਕ ਵਾਰੀ ਨਹੀਂ 3-4 ਵਾਰੀ ਅਸੀਂ ਹਰ ਵਾਰੀ ਦਰਖਾਸਤਾਂ ਦੇ ਚੁੱਕੇ ਹਾਂ ਬਿਜਲੀ ਬੋਰਡ ਆਇਆ ਵੀ ਆ ਖੁਦ ਮੌਕਾ ਵੀ ਦੇਖਿਆ ਵਾ ਉਹਨਾਂ ਨੇ ਆਣ ਕੇ ਕਿ ਬਿਜਲੀ ਬੰਦ ਆ ਪਰ ਬਿਜਲੀ ਵੀ ਜਿਹੜੀ ਆ ਉਹ ਮੇਰੇ ਸ਼ਰੀਕ ਜਿਹੜੇ ਆ ਉਹ ਲੱਗ ਨਹੀਂ ਦੇ ਰਹੇ ਬਿਜਲੀ ਬੋਰਡ ਨੂੰ ਵੀ ਭਜਾ ਰਹੇ ਆ 2 ਵਾਰੀ ਬਿਜਲੀ ਬੋਰਡ ਆਇਆ ਵਾ ਲਾਉਣ ਅਤੇ ਬਿਜਲੀ ਬੋਰਡ ਦੀ ਵੀ ਮਤਲਬ ਕੋਈ ਨਹੀਂ ਕਰ ਰਹੇ ਕਾਰਵਾਈ ਉਹਨਾਂ ਨੇ ਪੁਲਿਸ 'ਚ ਵੀ ਮਸਲਾ ਗਿਆ ਵਾ ਪਰ ਪੁਲਿਸ ਵੀ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ ਉਹਦੇ 'ਚ ਕਹਿੰਦੇ ਵੀ ਹੁਣ ਮੈਂ ਕੱਲ੍ਹ ਐਕਸੀਐਨ ਸਾਹਿਬ ਨੂੰ ਮਿਲ ਕੇ ਆਇਆ ਸੀਗਾ ਕਿ ਐਕਸੀਐਨ ਸਾਹਿਬ ਸਾਡੇ ਮੇਰੇ ਛੋਟੇ ਛੋਟੇ ਮੇਰਾ ਬੱਚੇ ਆ ਮੇਰੀ ਮਦਰ ਬਿਮਾਰ ਰਹਿੰਦੀ ਆ ਮੇਰੀ ਵਾਈਫ ਆ ਉਹ ਵੀ ਬਿਮਾਰ ਰਹਿੰਦੀ ਆ ਅਤੇ ਸਰ 2 ਮਹੀਨੇ ਹੋ ਗਏ ਪਾਣੀ ਵੀ ਸਾਡਾ ਬੰਦ ਪਿਆ ਵਾ ਅਤੇ ਐਕਸੀਐਨ ਸਾਹਿਬ ਨੇ ਸਿੱਧਾ ਮੈਨੂੰ ਕਹਿਤਾ ਕਹਿੰਦੇ ਤੁਹਾਡਾ ਪੋਲੀਟੀਕਲ ਮੁੱਦਾ ਵਾ ਕਹਿੰਦਾ ਇਹ ਕਰਕੇ ਮੈਂ ਨਹੀਂ ਕੁਛ ਵੀ ਕਹਿੰਦਾ ਇਹਦੇ 'ਚ ਕਰ ਸਕਦਾ ਸਰ ਨਾ ਪੁਲਿਸ ਕਾਰਵਾਈ ਕਰਦੀ ਆ ਨਾ ਉਹ ਕਾਰਵਾਈ ਕਰਦੀ ਆ ਹਨੇਰੇ 'ਚ ਬੈਠੇ ਹਾਂ ਬਿਲਕੁਲ ਹਨੇਰਾ ਵਾ ਅਤੇ ਛੋਟੇ ਛੋਟੇ ਬੱਚੇ ਦੱਸੋ ਆਤਮ ਹੱਤਿਆ ਕਰਨ ਤੋਂ ਇਲਾਵਾ ਹੋਰ ਮੇਰੇ ਕੋਲ ਕੋਈ ਰਾਸਤਾ ਨਹੀਂ ਜੇ ਮੇਰੇ ਕਰੀ
मेरी सुनवाई ना हो। कारण यह है जी, मेरे जेडे चाचे है ना, वो मेरी पैली जी हड़पना चाहते आ, वह कहें भी ये छड़ के इतों दुखी हो के निकल जाए जर जाए। तो हूँ मेरे को दसो भी इस तो अलावा मरण तो अलावा आत्महत्या करने तो अलावा होर कोई हल नहीं है। मैं ये करके मेरी सुनवाई की जाए। मैं जी गरीब बंदा, मेरी 1.5-2 किले जमीन है सारी, तो मेरा राह भी वो बंद किया उन्होंने पानी भी। हाँ जी सर, 2015 के भी सानू मार के सुट गए थे घरे, वो सानू वो भी अखबारों के चैनलों से सारे चलिया सानू मार के सुट गए थे। उदों भी इन्हें कोई नहीं हैगा, ये बहुत ज़्यादा जी मैनू खतरा, मैनू अपनी जान का भी खतरा, अपने परिवार तो भी इन्हों का खतरा जी, भी किस वेले भी मेरे ना कोई भी हादसा ये कर सकते हैं। सर मैं बहुत वारी लिख चुका बिजली बोर्ड में भी, बिजली बोर्ड आन के खुद मौका भी देख चुका वा आन के, मतलब भी उन्होंने कोशिश भी की कहते लाने की, पर कहें भी नहीं ऐसी नहीं, मतलब धक्के ही बंदे आन के पै जाते, डांगा लैके पै जाते हैं। सर मैं आप हाँ जी सर, 4 मैंबर आ, एक मेरी मदर आ, तो मेरी वाइफ, तो मेरा बेटा, तो मैं वा। सर कारण यही है कि इतों चला जाए, इतों पैली जी अही लै लीए, पैली दे सानू सर, इतों तक कि मैं उन्होंने कहा कि जितों तुम देनी है ना मैनू जमीन उतों दे दो। मैं ये भी समझौता उन्होंने कर लिया भी जितों तुम देनी मैनू दे दो, कोई गल नहीं। वो भी कागज़ जड़े आ भी चुक के लै गए भी मेरी बिजली जगण दो, मैनू पानी की तंगी आ, बिजली की तंगी आ, मेरा छोटा जिहा बच्चा वा, मेरी मदर बीमार वा। पर उन्होंने सर फिर नहीं बिजली लाती, कागज़ भी वह चोरी मुड़ के धक्के धक्का मुक्की करके दफ्तरों लै गए। इन्ना क हंकारे होए तो इन्ने क मतलब कोई सर सुनवाई नहीं, इतने आम कोई सुनवाई नहीं। मैं तो सर मुख्यमंत्री साहब नूं यही गल कहना चाहुंदा कि सर तुसीं पहलां इन्ने इन्ने वादे किए कि हाँ आम बंदे की सुनवाई होगी, सर कुछ सब कुछ होएगा, पर हुण हुण वेखो आम बंदे ना, देखो बाहर निकल के ग्राउंड लैवल से देखो की हो रहा आम इंसान नाल, की होण रहा ताडे, मतलब खुद जिहड़े ताडे मैंबर चाहे MLA आ की कर रहे आ एक आम इंसान दे नाल, देखो गरीब इंसान दे नाल। ते मेरे को होर आत्महत्या करन तो इलावा होर कोई रस्ता नहीं, ते इहदी जिम्मेवार जिहड़ी आ उह सरकार होएगी। मैं इस पिंड दा साबका सरपंचा ते साबका चेयरमैन आ, इह कोई 10 घर इत्थे रहि रहे आ, पिछले जांदियां कोई एक्सीडेंट हो सकदा आ, देखो राह किन्ने लोग लंघ रहे आ, तारा विच विछियां वा और बत्ती आउंदी नहीं, बिजली च सारे घर परेशान रहिंदे आ, ते बच्चे जिहड़े आ ओह लाउंदे आ, आ तार जिहड़ी आ इह 10 किले जा रही आ, लाइन दे उत्ते जा रही आ सड़क दे, इहदे ते पैर पैर ते जोड़ आ, ते किसे वेले भी किसे दे पैर नूं लग के ते कोई बंदा एक्सीडेंट हो गया जां कोई डगर मर गया, इह बिजली बोर्ड जिम्मेवार होऊगा। असीं पिछले 2 महीने तों दरखास्तां दे दे के अक चुके हाँ भी आ जी तार चुको, कोई सुनवाई नहीं होन रही, ना कोई पुलिस सुनवाई करता, ना कोई बिजली बोर्ड करता, ना कोई प्रशासन करता। यदि जिम्मेवारी पूरी ये सरकार की होगी जेकर साढ़े कोई हैपनिंग होगी इन्ह घर बिजली बोर्ड के अधिकारी एप्लीकेशन दी है। बिजली बोर्ड के पिछले 2 महीने तो अं एप्लीकेशन दे ठग गए हैं, ये ट्रांसफार्म की हलका MLA को जाके फरियाद की, उन्हें एक्सीएन नूं भी टैलीफोन करता, पर अजे तक साडा कोई असर नहीं होया। ये डेरे की लाइट बंद आ, उस डेरे की लाइट बंद आ, दसो अज इन्हां दे घरां दे विच बत्ती बंद हो जाए तो की हाल होगा। सरकार मैनू ये पुछना चाहुंदा भी क्यों नहीं एक्शन हो रहा, अजे बिजली बोर्ड नूं पुछो जाके भी क्यों नहीं ये लग रहा ट्रांसफार्म नवा, एक क्यों इदा तारां दा जंक्शन बना के बांस ला के इत्थे ट्रैक्टर चलता वा, इत्थे ट्रैली निकलती आ, कंबाइन चलती आ, कोई जी मर जूगा, कोई डंगर मर जू तो मैं इन्हां दे बिजली बोर्ड ते परचा दऊंगा। मैं इकबाल करदा और मैं पता नहीं किन्ने गेड़े मार चुका, मैं दुखी हो गया अज को फरियाद की। इस करके तुसीं मौके ते सारा वेखो, घरां च पुछो, बच्चे करला रहे आ बाहर, दरख्त ना होण ते इन्हां नूं रहना औखा हो जाए, इत्थे मच्छर लड़दा रात नूं, पक्खे बंद हुंदे आ, ये यार एड्डी माड़ी हालत अज दे युग दे विच। हांजी ये तुसीं आप वेख लो, मौका वेख लो भी ये इन्ने घर किदां। ਉੱਥੇ ਹੀ ਜਦ ਇਸ ਸੰਬੰਧੀ SDO ਬਿਜਲੀ ਬੋਰਡ ਪਾਵਰ ਕਾਰਪੋਰੇਸ਼ਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਲਦ ਹੀ ਇਹ ਮਸਲਾ ਹੱਲ ਕਰ ਦਿੱਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਬਿਜਲੀ ਦਾ ਮੀਟਰ ਵੀ ਉੱਥੇ ਚੋਰੀ ਹੋ ਚੁੱਕਿਆ ਹੈ ਅਤੇ ਜਲਦ ਹੀ ਇਸ ਮਸਲੇ ਨੂੰ ਪੁਲਿਸ ਦੇ ਸਹਿਯੋਗ ਦੇ ਨਾਲ ਹੱਲ ਕੀਤਾ ਜਾਵੇਗਾ।
ਜਤਨ ਦੇ ਵਿੱਚ ਜਦੋਂ ਸਾਡੇ ਇਸ ਤਰ੍ਹਾਂ ਦੇ ਸਾਰੇ ਯਤਨ ਮਤਲਬ ਫੇਲ ਹੋਏ ਤਾਂ ਇਸ ਤੋਂ ਉਪਰੰਤ ਅਸੀਂ ਥਾਣਾ ਕਾਹਨੂੰਵਾਨ SHO ਕਾਹਨੂੰਵਾਨ ਨੂੰ ਪੱਤਰ ਲਿਖਿਆ ਵੀ ਇਸ ਤਰ੍ਹਾਂ ਜਿਹੜਾ ਕੰਮ ਹੁਣ ਜੋ ਹੈਗਾ ਅਤੇ ਇਹ ਸਾਨੂੰ ਪੁਲਿਸ ਤੋਂ ਸਹਾਇਤਾ ਦਿੱਤੀ ਜਾਵੇ ਅਤੇ ਤਾਂ ਕਿ ਉਹਦਾ ਜਿਹੜਾ ਟਰਾਂਸਫਾਰਮਰ ਤੋਂ ਤਾਰ ਜੋੜੀ ਜਾ ਸਕੇ ਅਤੇ ਉਹ ਜਿਹੜੇ ਜੋੜਾਂ ਵਾਲੀ ਤਾਰ ਹੈ ਜਾਂ ਹੋਰ ਹੈ ਉਸ ਨੂੰ ਉੱਥੋਂ ਹਟਾਇਆ ਜਾ ਸਕੇ ਤਾਂ ਕਿ ਕਿਸੇ ਹਾਦਸਾ ਜੇ ਕੱਲ੍ਹ ਨੂੰ ਕੋਈ ਵਾਪਰਦਾ ਤਾਂ ਉਸ ਤੋਂ ਬਚਿਆ ਜਾ ਸਕੇ। ਪਰ ਅੱਜ ਤੱਕ ਉਹਨਾਂ ਦੇ ਤੁਗਲਵਾਲ ਚੌਂਕੀ ਹੈ ਉੱਥੋਂ ਇੰਚਾਰਜ ਸਾਹਿਬ ਦਾ ਇੱਕ ਦੋ ਵਾਰੀ ਮੇਰੀ ਫੋਨ 'ਤੇ ਗੱਲ ਹੋਈ ਹੈ ਤਾਂ ਮੈਂ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਇਹਦੇ ਸੰਬੰਧ 'ਚ ਕੋਈ FIR ਕੱਟ ਕੇ ਸਾਨੂੰ ਦਿੱਤੀ ਜਾਵੇ। ਉਸ FIR ਦੇ ਅਗੇਂਸਟ ਅਸੀਂ ਜਿਹੜਾ ਹੈਗਾ ਉਹ ਮੀਟਰ ਉੱਥੇ ਨਵਾਂ ਲਾਉਣਾ ਹੈ। ਉਸ ਤੋਂ ਬਾਅਦ ਤੁਹਾਨੂੰ ਹੋਰ ਦੱਸ ਦਿਓ ਵੀ ਉੱਥੇ ਮੀਟਰ ਵੀ ਚੋਰੀ ਹੋ ਗਿਆ ਤਾਂ ਉਹਨਾਂ ਨੂੰ ਕਿਹਾ ਸੀ ਵੀ ਉਹ ਮੀਟਰ ਚੋਰੀ ਦੀ ਸਾਨੂੰ FIR ਜਿਹੜੀ ਆ ਲਿਖ ਕੇ ਦਿੱਤੀ ਜਾਵੇ ਤਾਂ ਕਿ ਉਹਦੇ ਅਗੇਂਸਟ ਅਸੀਂ ਇੱਕ ਨਵਾਂ ਮੀਟਰ ਇਸ਼ੂ ਕਰਵਾ ਸਕੀਏ ਸਿਸਟਮ ਦੇ ਵਿੱਚੋਂ ਅਤੇ ਉੱਥੇ ਲਾ ਸਕੀਏ। ਪਰ ਉਹ ਇੱਕ ਵਾਰੀ ਪਿਛਲੇ ਮੰਗਲਵਾਰ ਨੂੰ ਉਹਨਾਂ ਨੇ ਕਿਹਾ ਵੀ ਸਾਨੂੰ ਵੀ FIR ਹੋਈ ਪਈ ਆ ਤੁਸੀਂ ਜਾ ਕੇ ਲੈ ਆਓ ਤਾਂ ਮੈਂ ਇੱਥੋਂ ਮੁਲਾਜ਼ਮ ਭੇਜਿਆ। ਮੁਲਾਜ਼ਮ ਲਗਭਗ 3:30 ਸ਼ਾਮ ਨੂੰ ਥਾਣੇ ਪਹੁੰਚਿਆ। ਉੱਥੇ ਜਾ ਕੇ ਫਿਰ ਪਤਾ ਲੱਗਿਆ ਵੀ ਉਹ ਜਿਹੜੀ FIR ਨਹੀਂ ਕੱਟੀ ਗਈ ਅਤੇ ਅਸੀਂ ਆਪਣੇ ਯਤਨ ਕੀਤੇ ਆ ਸਾਰੇ। ਮੈਂ ਵੀ ਦੋ ਵਾਰੀ ਜਾ ਆਇਆ, ਉਹਨਾਂ ਨੂੰ ਵੀ ਇੱਥੇ ਬੁਲਾਇਆ ਗਿਆ ਵੀ ਚਲੋ ਆਪਸੀ ਕੋਈ ਕੰਪਰੋਮਾਈਜ਼ ਹੋ ਜਾਏ, ਪਰ ਉਹ ਕਰਕੇ ਵੀ ਉਸ ਤੋਂ ਬਾਅਦ ਉਹ ਨਹੀਂ ਸਿਰੇ ਚੜ੍ਹ ਸਕਿਆ ਤਾਂ ਫਾਈਨਲੀ ਸਾਨੂੰ ਫਿਰ ਉਹ ਪੁਲਿਸ ਸਹਾਇਤਾ ਵਾਸਤੇ ਲਿਖਣਾ। ਦੱਸੀ ਕਿ ਪੀੜਿਤ ਨੌਜਵਾਨ ਦੇ ਵੱਲੋਂ ਇਨਸਾਫ ਨਾ ਮਿਲਣ ਦੇ ਉੱਤੇ ਵੀਡੀਓ ਬਣਾਈ ਗਈ ਅਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਇਲਜ਼ਾਮ ਲਗਾਏ ਗਏ ਕਿ ਉਸ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਇਸ ਪੀੜਿਤ ਨੌਜਵਾਨ ਨੂੰ ਕਦੋਂ ਤੱਕ ਇਨਸਾਫ ਮਿਲਦਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਪੰਜਾਬੀ ਲੋਕ ਚੈਨਲ।